अमृतपाल मैरों एक दावा कर गए, एक बयान दे गए जिथे नसीहत दे रहे सी ज्ञानी हरप्रीत सिंह नूं, उत्थे ये गल कर गए कि जथेदारां नूं दुबारा अमृत छकण की लोड़ है। आखिरकार कौम दे जथेदार, तख्त साहिबाना दे जथेदार, उन्हां नूं दुबारा अमृत छकण की क्यों लोड़ महसूस हो रही है? ऐ क्यों कहा जा रहा अमृतपाल मैरों वल्लों? क्यों बार बार इस मामले संबंधी ये सवाल चुके जा रहे ने? और अज तां अमृतपाल मैरों का यह बयान ही सामने आ गया जिहदे विच उन्होंने कहता कि जथेदारां नूं जरूरत है दुबारा अमृत छकण की। दरअसल लंघे दिनी अमृतपाल मैरों की एक वीडियो आती है जिस वीडियो के साफ तौर के उत्ते ज्ञानी हरप्रीत सिंह वाले मामले के उत्ते बोलते सुनाई दते। हुण उस वीडियो के आधार के उत्ते जे कह दिए बयान जिहड़ा वो दिता गया, और उस बयान के विच उन्होंने कह दिता कि जथेदार हुंदिया होया, कौम दे जथेदार हुंदिया होया, जे कोई रोण लग जावे या कोई भावुक हो जावे या परिवार मोह दे विच भिज जावे। हुण आम तौर के उत्ते हर कोई असी सारे अपने परिवार वास्ते संवेदनशील आ, होना भी चाहिए, हुंदा भी है व्यक्ति। पर दूजे पासे जदों अमृतपाल मैरों इस मुतलक गल करते हैं, वह कहते हैं कि जथेदार नूं इन्ना संवेदनशील नहीं होना चाहिए सी। इत्थे आके कितें ना कितें नसीहत देंदे नज़र आ रहे हैं ज्ञानी हरप्रीत सिंह नूं, पर नाल दी नाल उन्होंने अपनी वीडियो विच इत्थों तक जिक्र करता कि जे निहंग जथेबंदियां नूं कहा जांदा तां घट्टो घट्ट कोई एक्शन हुंदा, और इत्थों तक भी स्पष्ट कर दिता कि जे सानूं दस दे तां असीं बन्न के विरसा सिंह वलटोहा नूं लै आउंदे। खैर वह गल्लां तां अमृतपाल मैरों ने कीतियां, पर इस दे नाल नाल अमृतपाल मैरों यह भी कह गए कि जथेदार साहिबाना नूं लोड़ है दुबारा अमृत छकण की, अपनी पोशाक बदलण की, पजामियां छड़ के ते कशहरे पाउण की लोड़ है। इत्थों तक गल्लां अमृतपाल मैरों कर गए। जथेदार साहिबान तख्त साहिबाना दे जथेदार ने, एक वड्डी शख्सियत दे तौर दे उत्ते उन्हां नूं वेख्या जांदा, वाचिया जांदा, उन्हां दा सत्कार कीता जांदा। पर जदों निहंग जथेबंदियां या जिहड़े निहंग आगू ने वह इदा के सवाल चुकन लग जा, सवाल खड़े होने लाजमी भी ने। हालांकि जदों जथेदार ज्ञानी रघबीर सिंह जिहड़े श्री अकाल तख्त साहब के जथेदार ने, उन्होंने उत्ते विरसा सिंह वलटोहा ने सवाल खड़े किए, तो उस वेले तलब कर लिया गया सी कि अमृतपाल मैरों के मामले के भी इदा का कुछ हुंदा नज़र आएगा या फिर यह गल अणगौलिया हो जाएगी। और दूजे पासे जे अमृतपाल मैरों ने यह गल आखी है तो यह किन्नी कु सच महसूस हुंदी है, किन्नी कु सच लगती है, अपने विचार कमेंट्स में दसना ना भुलना। और अमृतपाल मैरों ने जो बोलिया आओ सुनते हैं। तुसी जथेदार साहब हो तख्त साहबाना दे ते मीडिया दे विच रोको, असल दे विच रोना ही इस गल दा वा भी तुसी अपने अहुदे की पहचान नहीं रखते भी थोड़े कोल ताकत की है। विरसा सिंह वलटोहा दे मसले दे विच जे सानूं किसी फोन तो किसी सोशल मीडिया आईडिया तो भेजा तो थोड़े परिवार के बारे पुछगिछ हुई आ जा चंगा माड़ा बोलिया गया तो असी यह कह देना चाहते हैं भी तुसी साडे जथेदार साहब थोड़े परिवार को नहीं बोलिया, कौम के परिवार को बोलिया। थोड़ा फर्ज सी तुसी अकाल तख्त साहब ते कट्ठे होंदे, उत्थों पंथ नूं कट्ठे होण दी आवाज़ दिंदे ते पंथ ने जरूर पहुँचना सी। तुसी जथेदार होवो सिखां दे पंथ दे, कौम दे जथेदार होवो, तुसी चाहे कुछ कु मन्नदे आ कुछ कु नहीं मन्नदे, मैं भी ना मन्नण वालिआं 'च ही आ, इहदे 'च कोई दो राय नहीं है, क्योंकि जदों जदों सिखां नूं लोड़ पई, जदों जदों जुझारू सिख सिंघां नूं लोड़ पई, जेलां 'च बंद नज़रबंद सिंघां नूं लोड़ पई, जिहड़ा तुसी रोल अदा करना सी ओह तुसी कीता नहीं है, रोसा तुहाडे नाल साडा है। पर जिथे गल तख्त साहिबाना दे जथेदारां दी इज्जत दी ते परिवारां दी ते पग दी आउंदी आ, उत्थे असीं वी चुप करके नहीं बैठांगे। तुहाडे नाल रोसा किसे निजी मसले नूं जां पंथक मसले नूं हो सकदा, पर इस मसले दे विच साडा तुहाडे नाल कोई रोसा नहीं है, तुहानूं रोणा नहीं चाहीदा सी। जे तुसी साडे पंथ दे आगू हो के रो पे ते फिर पंथ दा बणूगा की सिखां दा? जे साडे ते किसे गैर किसे होर धर्म ने किसी होर देश ने सिखां दे उत्ते चढ़ाई कर ली ते सिखां ने तां दे जथेदारां दे पिछे तुरना हुंदा ते साडा जथेदार तां घोड़े तों उतर के रोण लग गया पहले ही अखां 'च घसुन दे के, ये गल नहीं होनी चाहीदी सी। तुसी कौम दे जथेदार हो, तुसी तख्त साहिबाना दे मौजूदा जथेदार हो, तुसी अस्तीफा दे के ना भज्जो, तुसी अकाल तख्त साहिब तों आवाज़ मारो, जुझारू सिंह बथेरे सिख बैठे इत्थे सिर धड़ दी बाजी लाउण वाले, असीं आवांगे ਤੁਹਾਡੇ ਬਾਰੇ ਕਿਵੇਂ ਕੋਈ ਗਲਤ ਬਿਆਨਬਾਜ਼ੀ ਦੇ ਜੇ ਤੁਹਾਡੇ ਪਰਿਵਾਰ ਬਾਰੇ? ਇਹ ਵੀ ਛੱਡੋ ਵੀ ਅਸੀਂ ਇੱਕ ਜਥੇਦਾਰ ਸਾਹਿਬ ਦਾ ਪਾਸੇ ਕਰਕੇ ਮੈਟਰ ਵੀ ਇੱਕ ਸਿੱਖ ਦੇ ਜਿਹਨੇ ਬਤੌਰ ਜਥੇਦਾਰੀ ਨਿਭਾਈ ਹੋਵੇ ਤੇ ਉਹਦੇ ਪਰਿਵਾਰ ਦੇ ਉਹਦੀਆਂ ਧੀਆਂ ਭੈਣਾਂ ਨੂੰ ਮਾੜਾ ਚੰਗਾ ਕਿਵੇਂ ਕੋਈ ਬੋਲਦੇ, ਚਾਹੇ ਉਹ ਸਿੱਖ ਹੋਵੇ ਚਾਹੇ ਗੈਰ ਸਿੱਖ ਹੋਵੇ ਕਿਵੇਂ ਬੋਲਦੇ? ਗਿਆਨੀ ਹਰਪ੍ਰੀਤ ਸਿੰਘ ਜੀ ਤੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ,
ਜੇ ਤੁਹਾਡੀ ਕਰਤਾਰ ਖੁਸ਼ੀ ਅਸਲ ਦੇ ਵਿੱਚ ਹੋਈ ਆ ਤੁਸੀਂ ਰੋਵੋ ਨਾ ਗਿਆਨੀ ਜੀ। ਜਥੇਦਾਰ ਜੀ ਤੁਸੀਂ ਪੰਥ ਨੂੰ ਆਵਾਜ਼ ਮਾਰੋ, ਪੰਥ ਇਕੱਠਾ ਹੋਊਗਾ। ਜੇ ਤੁਸੀਂ ਨਹੀਂ ਆਵਾਜ਼ ਮਾਰਨੀ ਤੁਸੀਂ ਸਾਨੂੰ ਫੋਨ ਲਾਓ, ਸਾਨੂੰ ਮੈਸੇਜ ਕਰੋ ਇੱਕ ਵਾਰੀ ਵੀ ਤੁਹਾਡੇ ਪਰਿਵਾਰ ਨੂੰ, ਤੁਹਾਡੀਆਂ ਧੀਆਂ ਨੂੰ, ਅਸਲ ਦੇ ਵਿੱਚ ਉਹ ਤੁਹਾਡੀਆਂ ਨਹੀਂ ਉਹ ਸਾਡੀਆਂ ਧੀਆਂ ਸਾਡੀਆਂ ਹੀ ਭੈਣਾਂ, ਤੇ ਸਾਨੂੰ ਪ੍ਰੂਫ ਸੈਂਡ ਕਰੋ ਵੀ ਬਲਟੋਏ ਵਰਗਿਆਂ ਨੇ ਆਹ ਗੱਲਬਾਤ ਕੀਤੀ ਆ ਪਰਿਵਾਰ ਨਾਲ, ਤੇ ਅਸੀਂ ਤੁਹਾਨੂੰ ਕਹਿੰਦੇ ਹਾਂ ਬਲਟੋਏ ਹੋਣਾ ਦੀ ਕੀ ਕਾਰਤ, ਅਸੀਂ ਬੰਨ ਕੇ ਲਿਆ ਕੇ ਬਲਟੋਆ ਅਕਾਲ ਤਖ਼ਤ ਸਾਹਿਬ ਤੇ ਸੁੱਟ ਦਾਂਗੇ। ਏਦਾਂ ਦਾ ਭਲ ਕੇ ਹੋਰਾਂ ਕੌਮਾਂ ਦੇ ਬੰਦਿਆਂ ਨੂੰ, ਹੋਰਾਂ ਜਿਹੜੇ ਲੀਡਰਾਂ ਨੂੰ ਜਾਂ ਹੋਰ ਦੇਸ਼ਾਂ ਦੇ ਬੰਦਿਆਂ ਨੂੰ ਅਕਾਲ ਤਖ਼ਤ ਸਾਹਿਬ ਦੇ ਜਾਂ ਹੋਰ ਤਖ਼ਤ ਸਾਹਿਬਾਨਾਂ ਦੇ ਜਥੇਦਾਰਾਂ ਦੇ ਪਰਿਵਾਰਾਂ ਬਾਰੇ ਤੇ ਫਿਰ ਨਿੰਦਾ ਗਾਲਾਂ ਗਾਲੀ ਗਲੋਚ ਕਰਨਾ ਜਾਂ ਉਹਨਾਂ ਦੀ ਰੈਕੀ ਕਰਨੀ ਬਹੁਤ ਸੌਖੀ ਆ। ਜੇ ਤੁਸੀਂ ਇੱਕ ਅਕਾਲੀ ਦਲ ਦੇ ਬੈਲਟ ਵਿੱਚੋਂ ਇੱਕ ਵਿਰਸਾ ਸਿੰਘ ਬਲਟੋਆ ਤੁਸੀਂ ਡਰ ਗਏ, ਅਸਲ ਦੇ ਵਿੱਚ ਬੰਦਾ ਰੋਂਦਾ ਇਸ ਕਰਕੇ ਹੀ ਆ ਤੁਹਾਨੂੰ ਘਰ ਦੇ ਨਾਲ ਮੋਹ ਆ, ਤੇ ਜਥੇਦਾਰ ਨੂੰ ਤਾਂ ਮੋਹ ਹੋਣਾ ਹੀ ਨਹੀਂ ਚਾਹੀਦਾ। ਇੱਥੇ ਸਿੱਖਾਂ ਦਾ ਹੋਵੇ ਜਥੇਦਾਰ, ਉਹਨਾਂ ਦੇ ਪਰਿਵਾਰਾਂ ਨੂੰ ਸ਼ਹੀਦ ਕੀਤਾ ਜਾਂਦਾ ਮਹਾਰਾਜ, ਉਹਨਾਂ ਦੇ ਬੱਚਿਆਂ ਨੂੰ ਸੂਲੀ ਤੇ ਚਾੜਿਆ ਜਾਂਦਾ, ਜਥੇਦਾਰਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਉਹਨਾਂ ਦੇ ਸਿਰ ਕਲਮ ਕੀਤੇ ਜਾਂਦੇ ਆ, ਜਥੇਦਾਰਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਇੱਥੇ ਉਬਲਦੀਆਂ ਦੇਗਾਂ ਵਿੱਚ ਵੀ ਸਿੱਟਿਆ ਜਾਊਗਾ। ਜੇ ਪਰਿਵਾਰਾਂ ਨਾਲ ਮੋਹ ਆ ਕੋਈ ਅਗਲਾ ਜਥੇਦਾਰ ਉਹ ਨਾ ਲਾਇਓ ਫਿਰ ਅਕਾਲ ਤਖ਼ਤ ਸਾਹਿਬ ਜਾਂ ਹੋਰ ਤਖ਼ਤ ਸਾਹਿਬਾਨਾਂ ਤੇ ਜਿਨ੍ਹਾਂ ਨੂੰ ਪਰਿਵਾਰ ਨਾਲ ਮੋਹ ਆ। ਤੁਸੀਂ ਮਾੜਾ ਜਿਹਾ ਸਿੱਖਾਂ ਨੂੰ ਆਵਾਜ਼ ਤਾਂ ਮਾਰੋ ਤਖ਼ਤਾਂ ਤੋਂ ਖੜ ਕੇ ਵੀ ਤੁਹਾਡੇ ਪਰਿਵਾਰ ਦੀ ਕਰਤਾਰ ਖੁਸ਼ੀ ਹੋਈ ਆ, ਤੁਹਾਡੇ ਪਰਿਵਾਰਾਂ ਨੂੰ ਗਾਲੀਆਂ ਕੱਢੀਆਂ ਗਈਆਂ, ਤੁਹਾਨੂੰ ਕੁਛ ਮੰਦਾ ਚੰਗਾ ਬੋਲਿਆ ਗਿਆ, ਤੁਸੀਂ ਬੰਦ ਕਮਰਿਆਂ ਦੇ ਵਿੱਚ ਮੀਟਿੰਗਾਂ ਕਰਨੀਆਂ ਛੱਡੋ, ਸਿੱਧੇ ਹੋ ਕੇ ਗਰਾਊਂਡ ਦੇ ਵਿੱਚ ਮੈਦਾਨ ਦੇ ਵਿੱਚ ਉਤਰੋ, ਅਸੀਂ ਜ਼ਰੂਰ ਆਵਾਂਗੇ। ਜੋ ਕੁਛ ਸਾਡੇ ਨਾਲ ਇਸ ਲੈਣ ਦੇ ਵਿੱਚ ਚੱਲਦੇ ਹੋਇਆ ਉਸ ਚੀਜ਼ ਨੂੰ ਪਾਸੇ ਰੱਖ ਕੇ ਸਾਡਾ ਸਾਥ ਦਿੱਤਾ ਨਹੀਂ ਦਿੱਤਾ ਉਸ ਚੀਜ਼ ਨੂੰ ਪਾਸੇ ਛੱਡ ਕੇ ਅੱਜ ਦੇ ਮੌਜੂਦਾ ਹਾਲਾਤ ਸੰਬੰਧੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਮਾੜੀ ਗੱਲ ਆ, ਸਿੱਖਾਂ ਦੇ ਇਤਿਹਾਸ ਦੇ ਵਿੱਚ ਇਹ ਲਿਖਿਆ ਜਾਊਗਾ, ਇਹ ਰਿਕਾਰਡ ਚਾੜਿਆ ਜਾਊਗਾ ਵੀ ਸਿੱਖਾਂ ਦੇ ਸੀਗੇ ਜਥੇਦਾਰ 2023-24 ਵਾਲੇ, ਇਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਪਹਿਲੋਂ ਕਾਰਜਕਾਰੀ ਜਥੇਦਾਰ ਰਹੇ ਹੋਣ ਅਕਾਲ ਤਖ਼ਤ ਸਾਹਿਬ ਦੇ, ਤੇ ਉਹ ਰੋ ਪਏ ਇਸ ਗੱਲੋਂ ਵੀ ਮੇਰੇ ਪਰਿਵਾਰ ਦੀ ਕਰਤਾਰ ਖੁਸ਼ੀ ਹੋਈ ਕੀਤੀ ਆ, ਤੇ ਉਹਨਾਂ ਨੇ ਅਸਤੀਫਾ ਦਿੱਤਾ ਜਥੇਦਾਰੀ ਤੋਂ। ਜੇ ਤੁਸੀਂ ਕਿਸੇ ਬੰਦੇ ਵੱਲੋਂ ਦੁੱਖੀ ਦੇ ਬੰਦੇ ਵੱਲੋਂ ਆਪਣੇ ਪਰਿਵਾਰ ਬਾਰੇ ਮਾੜਾ ਸੁਣ ਕੇ ਤੇ ਤੁਸੀਂ ਆਪਦੇ ਅਹੁਦੇ ਤੋਂ ਭੱਜਦੇ ਹੋਵੋਗੇ, ਫਿਰ ਆਉਣ ਵਾਲੀਆਂ ਜੰਗਾਂ ਬਾਰੇ ਅਸੀਂ ਸਿੱਖ ਕੀ ਹਿਸਾਬ ਕਿਤਾਬ ਲਾਈਏ ਵੀ ਅਸੀਂ ਕੀ ਕਰਾਂਗੇ। ਬੇਨਤੀ ਆ ਤੁਸੀਂ ਮੌਜੂਦਾ ਜਥੇਦਾਰ ਹੋ ਚਾਹੇ ਕਾਗਜ਼ਾਂ 'ਚੋਂ ਹੋ ਚਾਹੇ SGPC ਵੱਲੋਂ ਲਾਏ ਹੋਵੋ, ਇਹ ਮਹਾਰਾਜ ਦੀ ਖੇਡ ਆ ਜਿਵੇਂ ਵੀ ਹੋ, ਪਰ ਤੁਸੀਂ ਹੁਣ ਜਥੇਦਾਰ ਉੱਥੇ ਬੈਠੇ ਹੋ ਤਖ਼ਤ ਤੇ। ਮੈਂ 5 ਤਖ਼ਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ, ਮੌਜੂਦਾ ਜਥੇਦਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਤੁਸੀਂ ਦੁਬਾਰਾ ਕੇਸੀ ਇਸ਼ਨਾਨ ਕਰਕੇ ਬੁੱਢੇ ਦਲ ਦੇ ਵਿੱਚੋਂ ਅੰਮ੍ਰਿਤ ਛਕੋ, ਪਜਾਮੀਆਂ ਨੂੰ ਪਾਸੇ ਕਰਕੇ ਗੋਡਿਆਂ ਤੋਂ ਥੱਲੇ ਕਛਹਿਰੇ ਕਰ ਲਓ, ਨੀਲੇ ਬਾਣੇ ਧਾਰਨ ਕਰੋ, ਆਹ ਹਾਲੀਆਂ ਅੰਗਰੇਜ਼ਾਂ ਵਾਲੀਆਂ ਪਗੜੀਆਂ ਨੂੰ ਪਾਸੇ ਕਰਕੇ ਦਮਾਲੇ ਸਜਾਓ, ਚੰਦ ਤੋੜੇ ਲਾਓ, 5-5 ਚੱਕਰ ਲਾਓ ਸਿਰਾਂ ਦੇ ਦਮਾਲਿਆਂ ਦੇ ਉੱਤੇ, ਕਿਰਪਾਨਾਂ ਨੂੰ ਪਾਲੋ ਗਾਤਰੇ, ਤੇ ਅਕਾਲ ਤਖ਼ਤ ਸਾਹਿਬ ਤੋਂ ਮਾਰੋ ਆਵਾਜ਼ ਤੇ ਬਲਟੋਏ ਅਰਗੇ ਤੁਹਾਡੇ ਪੈਰਾਂ 'ਚ ਹੋਣਗੇ, ਜੇ ਨਾ ਹੋਇਆ ਤੇ ਸਾਡਾ ਨਾਂ ਬਦਲ ਦਿਓ ਜਾਂ ਸਾਡਾ ਸਿਰ ਕਲਮ ਕਰ ਦਿਓ। ਅਸਲ ਦੇ ਵਿੱਚ ਤੁਸੀਂ ਆਪਦੀ ਪਾਵਰ ਨੂੰ ਨਹੀਂ ਪਛਾਣ ਰਹੇ, ਅਸਲ ਦੇ ਵਿੱਚ ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਕੋਲ ਅਹੁਦਾ ਕੀ ਆ। ਤੁਸੀਂ ਆਮ ਸਿੱਖ ਵੀ ਇੱਦਾਂ ਨਹੀਂ ਕਰਦਾ ਜਿੱਦਾਂ ਤੁਸੀਂ ਕਰ ਰਹੇ ਆ, ਤੁਸੀਂ ਰੋ ਰੋ ਕੇ ਅਸਤੀਫੇ ਦੇਈ ਜਾਂਦੇ ਆ, ਤੇ ਫਿਰ ਅਸੀਂ ਤਾਂ ਗਰਕੇ ਪਏ ਆ, ਪੰਥ ਤਾਂ ਗਰਕ ਗਿਆ ਫਿਰ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਤੁਸੀਂ ਇੱਦਾਂ ਨਾ ਕਰੋ, ਤੁਸੀਂ ਆਪਦੀ ਪਾਵਰ ਨੂੰ ਪਛਾਣੋ, ਜਿਹੜੇ ਅਹੁਦੇ ਤੇ ਤੁਸੀਂ ਬੈਠੇ ਆ ਉਸ ਸ਼ਕਤੀ ਨੂੰ ਪਹਿਚਾਣੋ, ਤੇ ਉਸ ਅਹੁਦੇ ਨੂੰ ਜਿਵੇਂ ਚਲਾਉਣਾ ਚਾਹੀਦਾ ਉਵੇਂ ਚਲਾਓ, ਤੇ ਪਿਛਲਾ ਇਤਿਹਾਸ ਪੜ੍ਹੋ ਸਿੱਖਾਂ ਦਾ, ਤੁਸੀਂ ਮੌਜੂਦਾ ਜਥੇਦਾਰ ਹੋ ਕੇ ਤੇ ਤੁਸੀਂ ਇਤਿਹਾਸ ਨੂੰ ਨਾ ਖਰਾਬ ਕਰੋ। ਜੇ ਤੁਹਾਨੂੰ ਕੋਈ ਪ੍ਰੈਸ਼ਰ ਆ ਸਰਕਾਰ ਦਾ, ਕਿਸੇ ਗੈਂਗਸਟਰ ਦਾ ਜਾਂ ਕਿਸੇ ਹੋਰ ਦੂਏ ਧੀਏ ਦਾ, ਤੇ ਤੁਸੀਂ ਪੰਥ ਦੇ ਸਾਹਮਣੇ ਰੱਖੋ, ਰੋਵੋ ਨਾ, ਤੇ ਤੁਸੀਂ ਪੰਥ ਦੇ ਸਾਹਮਣੇ ਰੱਖੋ ਤੇ ਅਸੀਂ ਜ਼ਰੂਰ ਆਵਾਂਗੇ, ਪੰਥ ਜ਼ਰੂਰ ਆਊਗਾ ਤੇ ਤੁਹਾਡੇ ਨਾਲ ਖੜੂਗਾ, ਪੰਥ ਤੁਹਾਡੇ ਨੂੰ ਤੁਹਾਨੂੰ ਪਿੱਠ ਨਹੀਂ ਦਿਖਾਊਗਾ, ਪਰ ਤੁਸੀਂ ਪੰਥ ਨੂੰ ਪਿੱਠ ਦਿਖਾ ਕੇ ਨਾ ਜਾਓ। ਇਹ ਬਹੁਤ ਮੰਦਭਾਗਾ ਵਾ ਵੀ ਸਿੱਖਾਂ ਦੇ ਹੋਵੋ ਜਥੇਦਾਰ ਤੇ ਰੋ ਰੋ ਕੇ ਅਸਤੀਫੇ ਦੇਈ ਜਾਵੋ, ਇਹ ਇਤਿਹਾਸ ਬਹੁਤ ਖਰਾਬ ਹੋ ਜਾਣਾ ਵੀ ਅਸੀਂ ਤਾਂ ਕਿਤੇ ਫਿਰ ਕਹਿਣ ਜੋਗੇ ਹੀ ਨਹੀਂ, ਸਾਡੇ ਤਾਂ ਬੱਚੇ ਜਾਂ ਆਉਣ ਵਾਲੀਆਂ ਨਸਲਾਂ ਇਹ ਪੜ੍ਹਿਆ ਕਰ ਰਹੀਆਂ, ਉਹ ਜਾ ਤੁਰ ਜਾਓ, ਤੁਸੀਂ ਵੱਡੇ ਸਿੱਖ ਆਏ, ਤੁਹਾਡੇ ਤਾਂ ਜਥੇਦਾਰਾਂ ਨੇ ਤੁਹਾਡੇ ਸੜੇ ਜੇ ਬੰਦੇ ਵਿਰਸਾ ਸਿੰਘ ਬਲਟੋਏ ਤੋਂ ਡਰਦੇ ਨੇ, ਰੋ ਰੋ ਕੇ ਅਸਤੀਫੇ ਦੇ ਤੇ ਸੀ, ਕਿੱਥੇ ਭਰਾਂਗੇ ਅਸੀਂ, ਕਿੱਥੇ ਇਤਿਹਾਸ ਨੂੰ ਜਾ ਕੇ ਕਲੀਅਰ ਕਰਾਂਗੇ। ਇੱਦਾਂ ਨਾ ਕਰੋ, ਤੁਸੀਂ ਦੁਬਾਰਾ ਅੰਮ੍ਰਿਤ ਛਕੋ, ਬਾਣੇ ਬਾਣੀ ਦੇ ਧਾਰਨੀ ਹੋ ਜਾਓ ਦੁਬਾਰਾ,
ਨੀਲੇ ਬਾਣੇ ਪਾਲੋ, ਚੰਦ ਤੋੜੇ ਸਜਾਓ, ਪੰਜ ਪੰਜ ਚੱਕਰ ਦਮਾਲਿਆਂ ਤੇ ਸਜਾਓ, ਤੇ ਜਿਨ੍ਹਾਂ ਨੂੰ ਦੀਵਾਲੀ ਦੁਸਹਿਰਿਆਂ ਤੇ ਨਿਹੰਗਾ ਸਿੰਘ ਜਥੇਬੰਦੀਆਂ ਨੂੰ ਸੱਦ ਕੇ ਅਕਾਲ ਤਖ਼ਤ ਸਾਹਿਬ ਤੇ ਤੁਸੀਂ ਸਨਮਾਨਿਤ ਕਰਦੇ ਰਹੇ ਆ ਦੁਸਹਿਰਿਆਂ ਦੇ ਦੀਵਾਲੀਆਂ ਤੇ, ਹੁਣ ਬੰਦੀ ਛੋੜ ਦਹਿਸਾਂ ਤੇ ਉੱਥੇ ਅਕਾਲ ਤਖ਼ਤ ਸਾਹਿਬ ਤੇ ਨਿਹੰਗ ਸਿੰਘ ਆਉਂਦੇ ਸੀ ਤੇ ਹਜੇ ਤੱਕ ਕੋਈ ਬੋਲਿਆ ਕਿਉਂ ਨੀ? ਠੀਕ ਆ, ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਆਵਾਜ਼ ਦਿਓ, ਕਾਲ ਦਿਓ ਤੇ ਸਾਰੇ ਇੱਥੇ ਇਕੱਠੇ ਹੋਣ, ਜਿਹੜੇ ਜਿਹੜੇ ਬੰਦਿਆਂ ਨੇ ਜਥੇਦਾਰ ਸਾਹਿਬਾਨਾਂ ਦੇ ਪਰਿਵਾਰ ਦੀ ਜਾਂ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਆ ਤੇ ਉਹਨਾਂ ਨੂੰ ਬੰਨ ਕੇ ਲਿਆ ਕੇ ਇਸੇ ਹੀ ਜਿਹੜੀ ਸਾਹਮਣੇ ਇੱਥੇ ਲੱਗੀ ਆ ਇਮਲੀ ਦਾ ਦਰਖਤ ਜਾਂ ਬੇਰੀ ਦਾ ਦਰਖਤ ਬੰਨ ਲਓ ਇੱਥੇ ਲਿਆ ਕੇ। ਇਹ ਜਥੇਦਾਰ ਸਾਹਿਬਾਨਾਂ ਨੂੰ ਬਹਿ ਕੇ ਵਿਚਾਰ ਕਰਨੀ ਚਾਹੀਦੀ ਹੈ ਵੀ ਜਿਹੜੀਆਂ ਗੱਲਾਂ ਬਾਤਾਂ ਤੁਸੀਂ ਮੀਡੀਆ ਦੇ ਵਿੱਚ ਕਰਨੀਆਂ ਉਹ ਇਤਿਹਾਸਕ ਹੁੰਦੀਆਂ ਵਾ ਤੇ ਆਪਦਾ ਸੋਚ ਸਮਝ ਕੇ ਕਰੋ। ਠੀਕ ਆ, ਤੇ ਇਹਨਾਂ ਨੂੰ ਤੁਸੀਂ ਆਵਾਜ਼ ਦਿਓ, ਪੰਥ ਨੂੰ ਪੰਥ ਆਊਗਾ ਤੇ ਗੱਡੀਆਂ ਖਿੱਚੋ, ਇਹ ਬਲਟੋਆ ਹੈ ਕਿੱਥੇ, ਇਹਨੂੰ ਲਿਆਓ ਬੰਨ ਕੇ, ਇਹਦੀਆਂ ਬਾਹਾਂ ਕਰ ਬੰਨ ਕੇ ਨਾ ਪਿੱਛੇ ਤੇ ਇੱਥੇ ਅਕਾਲ ਤਖ਼ਤ ਸਾਹਿਬ ਤੇ ਲਿਆਓ, ਇਹਨੂੰ ਟਿਕਾ ਕੇ ਇਹਦੀ ਸਰਵਿਸ ਕਰੋ। ਪੰਥ ਦੇ ਹੋਵੋ ਜਥੇਦਾਰ, ਤੁਸੀਂ ਰੋ ਰੋ ਕੇ ਅਸਤੀਫੇ ਦੇਈ ਜਾਂਦੇ, ਇਹ ਕੰਮ ਨਹੀਂ ਕਰਨਾ ਚਾਹੀਦਾ ਤੁਸੀਂ, ਜਾਂ ਤਾਂ ਇਹ ਕੰਮ ਤੋਂ ਪਾਸੇ ਹੋਣਾ ਚਾਹੀਦਾ, ਪਹਿਲਾਂ ਹੀ ਤੁਸੀਂ ਜਥੇਦਾਰੀ ਨਹੀਂ ਨਿਭਾਉਣੀ ਚਾਹੀਦੀ ਸੀ। ਭੁੱਲਾ ਚੁੱਕਾ ਦੀ ਖਿਮਾ, ਮੇਰੇ ਜੋ ਵਿਚਾਰ ਸੀਗੇ ਮੈਂ ਪੰਥ ਦੇ ਵਿੱਚ ਸੰਗਤ ਦੇ ਵਿੱਚ ਰੱਖੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।